ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਨਕ ਜੋਸ਼ੀ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ। ਜਿਵੇਂ ਕਿ ਤੁਸੀਂ ਮੈਨੂੰ ਪਹਿਲਾਂ ਵੀ ਪਿਆਰ ਦੇ ਚੁੱਕੇ ਹੋ ਕੁਛ ਫਿਲਮਾਂ ਦੇ ਵਿੱਚ, ਜਿਵੇਂ ਕੈਨੇਡੀਅਨ ਫਿਲਮ ਸੁਲਗ ਦੇ ਰਿਸ਼ਤੇ, ਹੁਣੇ ਇੱਕ ਫਿਲਮ ਆ ਕੇ ਗਈ ਆ ਕੱਚੇ ਧਾਗੇ, ਅਤੇ ਇੱਕ ਹੋਰ ਨਵੀਂ ਫਿਲਮ ਆ ਰਹੀ ਹੈ ਹਾਲੀਵੁੱਡ ਦੀ ਫਿਲਮ ਹੈ ਇੰਗਲਿਸ਼ ਆਫ੍ਰੀਨ, ਜ਼ਰੂਰ ਦੇਖਿਓ। ਪਰ ਜਿਹੜੀ ਅੱਜ ਮੈਂ ਗੱਲ ਕਰਨੀ ਚਾਹੁੰਦਾ ਉਹ ਹੈ ਦੁੱਲਾ ਵੈਲੀ। ਪੰਜਾਬੀ ਦੀ ਫਿਲਮ ਦੁੱਲਾ ਵੈਲੀ ਪੰਜਾਬ ਦੇ ਵਿੱਚ ਇਸ ਵੇਲੇ ਉਹਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਡਾਇਰੈਕਟਰ ਦੇਵੀ ਸ਼ਰਮਾ ਜੀ ਨੇ, ਰਾਈਟਰ ਖੁਸ਼ਬੂ ਸ਼ਰਮਾ ਜੀ ਨੇ, ਜਿਨ੍ਹਾਂ ਨੇ ਇੰਨੀ ਸੋਹਣੀ ਕਹਾਣੀ ਲਿਖੀ ਹੈ। ਮੈਂ ਵੀ ਸੋਚਣ ਲਈ ਮਜਬੂਰ ਹੋ ਗਿਆ ਕਿ ਇੰਨੀ ਵਧੀਆ ਕਹਾਣੀ ਵੀ ਲਿਖੀ ਜਾ ਸਕਦੀ ਹੈ। ਔਰ ਦੇਵੀ ਸ਼ਰਮਾ ਜੀ ਨੇ ਜਿਵੇਂ ਉਹਨੂੰ ਐਕਸਪਲੇਨ ਕੀਤਾ ਤਾਂ ਮੈਨੂੰ ਲੱਗਿਆ ਵੀ ਇਹ ਇੱਕ ਫਿਲਮ, ਇਹੋ ਜਿਹੀ ਫਿਲਮ ਬਣ ਕੇ ਆਏਗੀ ਜਿਸ ਨੂੰ ਲੋਕ ਸਾਲਾਂ ਤੱਕ ਯਾਦ ਰੱਖਣਗੇ, ਪੰਜਾਬੀ ਦੀ ਫਿਲਮ ਦੁੱਲਾ ਵੈਲੀ। ਜਿਸਦੇ ਪ੍ਰੋਡਿਊਸਰ ਮਲਕੀਤ ਬੁੱਟਰ ਨੇ, ਕੋ ਪ੍ਰੋਡਿਊਸਰ ਮਨਜੀਤ ਉੱਪਲ, ਊਰਜਾ ਫਿਲਮਸ, ਸਿਮਰਜੀਤ ਸਿੰਘ ਸੰਧੂ, ਜਿਸਦੇ ਕਲਾਕਾਰ ਪੰਜਾਬੀ ਫਿਲਮਾਂ ਦੇ ਥੰਮ ਗੁੱਗੂ ਗਿੱਲ, ਉਹਨਾਂ ਦੇ ਨਾਲ ਯੋਗਰਾਜ ਜੀ, ਗੁਗਨੀ ਗਿੱਲ ਕੈਨੇਡਾ ਤੋਂ ਨੇ, ਨੀਤੂ ਪੰਧੇਰ ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੀਆਂ ਫਿਲਮਾਂ 'ਚ ਪਹਿਲਾਂ ਵੀ ਦੇਖ ਚੁੱਕੇ ਹੋ, ਉਹਨਾਂ ਦੇ ਨਾਲ ਨਾਲ ਜੋਤੀ ਸ਼ਰਮਾ ਕੈਨੇਡਾ ਤੋਂ, ਮੈਂ ਵੀ ਜਾ ਰਿਹਾ ਇਸ ਫਿਲਮ ਦਾ ਹਿੱਸਾ ਬਣਨ ਲਈ। ਅਤੇ ਇਸ ਦੇ ਵਿੱਚ ਸਰਬਜੀਤ ਚੀਮਾ, ਅਵਤਾਰ ਗਿੱਲ, ਮੁਹੰਮਦ ਸਦੀਕ, ਇਹੋ ਜਿਹਾ ਚੋਟੀ ਦੇ ਕਲਾਕਾਰ ਇਸ ਫਿਲਮ ਦਾ ਹਿੱਸਾ ਬਣਨ ਜਾ ਰਹੇ ਨੇ ਕਿ ਤੁਸੀਂ ਦੇਖ ਕੇ ਇਹ ਮਹਿਸੂਸ ਕਰੋਗੇ ਕਿ ਪੰਜਾਬੀ ਫਿਲਮਾਂ ਇਹੋ ਜਿਹੀਆਂ ਵੀ ਬਣ ਸਕਦੀਆਂ। ਅਤੇ ਮੈਂ ਨਹੀਂ ਕਹਿ ਰਿਹਾ, ਫਿਲਮ ਦੀ ਕਹਾਣੀ ਕਹਿ ਰਹੀ ਹੈ, ਇਹੋ ਜਿਹੀ ਫਿਲਮ ਬੜੇ ਸਾਲਾਂ ਤੋਂ ਬਾਅਦ ਇੱਕ ਵਾਰ ਤੁਹਾਨੂੰ ਫਿਰ ਦੇਖਣ ਨੂੰ ਮਿਲੇਗੀ, ਔਰ ਇਸ ਨੂੰ ਦੇਖਣਾ ਨਾ ਭੁੱਲਣਾ। ਅਤੇ ਇਸ ਦਾ ਮਿਊਜ਼ਿਕ ਫੀਵਰ ਇੰਟਰਟੇਨਮੈਂਟ, ਨੌਰਥ ਅਮੈਰੀਕਨ ਬਹੁਤ ਹੀ ਮਸ਼ਹੂਰ ਕੰਪਨੀ ਇਸ ਨੂੰ ਅਰੇਂਜ ਕਰ ਰਹੀ ਹੈ, ਤੁਹਾਨੂੰ ਇਸ ਵਾਰ ਮਿਊਜ਼ਿਕ ਵੀ ਇੰਨਾ ਵੱਖਰਾ ਨਜ਼ਰ ਆਏਗਾ ਕਿ ਇਕਦਮ ਵੱਖਰਾ। ਪੰਜਾਬੀ ਫਿਲਮਾਂ ਦੇ ਵਿੱਚ ਇਹੋ ਜਿਹਾ ਮਿਊਜ਼ਿਕ ਕਦੀ ਤੁਸੀਂ ਸ਼ਾਇਦ ਤੁਹਾਡੇ ਕੰਨਾਂ ਨੇ ਸੁਣਿਆ ਹੀ ਨਾ ਹੋਵੇ, ਇਹੋ ਜਿਹਾ ਮਿਊਜ਼ਿਕ, ਇਹੋ ਜਿਹਾ ਸੌਂਗ, ਇਹੋ ਜਿਹੇ ਉਹਨਾਂ ਦੀ ਕੰਪੋਜ਼ਿੰਗ ਇੰਨੀ ਵਧੀਆ ਕੀਤੀ ਗਈ ਹੈ। ਬਸ ਤੁਸੀਂ ਇੰਤਜ਼ਾਰ ਕਰੋ, ਥੋੜ੍ਹੀ ਦੇਰ ਦੇ ਵਿੱਚ ਤੁਸੀਂ ਫਿਲਮ ਦੇਖੋਗੇ ਦੁੱਲਾ ਵੈਲੀ। ਦੁੱਲਾ ਵੈਲੀ ਦੀ ਪੂਰੀ ਟੀਮ ਨੂੰ ਮੈਂ ਆਪਣੇ ਵੱਲੋਂ ਕੰਗਰੈਚੁਲੇਟ ਕਰਨਾ ਚਾਹੁੰਦਾ ਹਾਂ ਇਸ ਮਾਮਲੇ 'ਤੇ, ਜਿਹੜੇ ਇੰਨੀ ਮਿਹਨਤ ਦੇ ਨਾਲ, ਇੰਨੀ ਸ਼ਿੱਦਤ ਦੇ ਨਾਲ, ਇੰਨਾ ਜ਼ਿਆਦਾ ਉਹਦੇ ਵਿੱਚ ਇੰਟਰਟੇਨਮੈਂਟ ਪਾ ਕੇ ਉਸ ਫਿਲਮ ਨੂੰ ਤਿਆਰ ਕਰ ਰਹੇ ਨੇ। ਸੋ ਦੁੱਲਾ ਵੈਲੀ ਟੀਮ, ਮੁਬਾਰਕਾਂ।